ਇਹਦੀ ਹਲੇ ਰੀਚ ਘੱਟ ਹੈ। ਇਹ ਨਾਰਮਲੀ ਜੀ ਜਦੋਂ ਪਾਕਿਸਤਾਨ ਦੇ ਅੰਦਰ ਉਹਨਾਂ ਨੇ YouTube ਚੈਨਲ ਨੂੰ ਬਿਲਕੁਲ ਬਲੌਕ ਕਰਤਾ ਹੈ। ਨੈਟ ਇਸ ਦਫਾ ਉਹਨਾਂ ਨੈਟ ਨਹੀਂ ਸਲੋ ਕੀਤਾ, ਕਿਉਂਕਿ ਪਿਛਲੀ ਵਾਰੀ ਜਿਹੜੀ ਸ਼ਾਰਕ ਮਛਲੀ ਹੈ ਨਾ, ਹੂੰ ਉਹ ਬਿਲਕੁਲ ਉਹਨੇ ਬਦਨਾਮ ਹੋ ਗਈ ਸੀ ਕਿ ਉਹਨੇ ਤਾਰਾਂ ਕੱਢਤੇ ਸਨ ਨੈਟ ਦੀਆਂ। ਹੂੰ ਤੇ ਇਸ ਟਾਈਮ ਜਿਹੜਾ ਨਾ ਉਹਨਾਂ ਨੇ ਕਿਹਾ ਕਿ ਅਸੀਂ ਇਹ ਕੰਮ ਨਹੀਂ ਕਰਨਾ, ਹੂੰ ਔਰ YouTube ਤੇ ਦਫਾ 244 ਲਾਤੀ ਹੈ। ਹਾਂਜੀ, ਔਰ इंस्टाग्राम ਤੇ ਵੀ ਸਰ, इंस्टाग्राम ਤੇ ਵੀ ਉਹਨਾਂ ਨੇ ਹੂੰ ਦਫਾ 92 ਯਾਨੀ ਕਿ ਡਕੈਤੀ ਦਾ ਨਹੀਂ ਹੁੰਦਾ, ਹੂੰ 92 ਦੀ ਉਹ ਦਫਾ ਲਾਤੀ ਹੈ। ਕਿਉਂਕਿ ਇਸ ਟਾਈਮ ਤੁਹਾਨੂੰ ਪਤਾ ਹੈ ਸਾਡੀ ਜਿਹੜੀ ਗਵਰਨਮੈਂਟ ਹੈ ਉਹ ਕੰਪਨੀ ਦੀ ਗਵਰਨਮੈਂਟ ਹੈ, ਉਹ ਕਾਨੂੰਨ ਬੜੀ ਅੱਛੀ ਤਰੀਕੇ ਨਾਲ ਜਾਣਦੇ ਨੇ। ਕਾਨੂੰਨ ਦੇ ਵਿੱਚ ਤੇ ਉਹਨਾਂ ਨੇ ਪੀਆਈਡੀ ਕੀਤੀ ਹੈ, ਤੇ ਲੇਕਿਨ ਤੋੜਨ ਦੇ ਵਿੱਚ ਸਾਰੇ ਆਇਨ ਤੋੜਦੇ ਜੀ। ਤੁਹਾਨੂੰ ਪਤਾ ਹੈ ਕਿ ਇਨਾ 2023 ਤੋਂ ਲੈ ਕੇ 2024 ਤੱਕ ਨਾ 24 ਤੱਕ ਸਿਰਫ ਆਇਨ ਹੀ ਟੁੱਟਾ ਹੈ ਤੇ ਰੂਲ ਆਫ ਲਾ ਹੀ ਟੁੱਟਾ ਹੈ। ਹੂੰ ਲੇਕਿਨ ਟੁੱਟੀ ਚਾਹੇ ਪਤਾ ਨਹੀਂ ਜਿਸ ਜੁੜਦੀ। ਤਰ੍ਹਾਂ ਸਾਡੇ ਮੁਲਕ ਦੇ ਵਿੱਚ ਤੁਹਾਨੂੰ ਪਤਾ ਹੈ ਦਿਲ ਟੁੱਟਿਆ ਤੇ ਆਇਨ ਟੁੱਟਿਆ ਨਹੀਂ ਜੁੜਦਾ ਜੀ, ਪਤਾ ਨਹੀਂ ਕਿਉਂ।